ਮੈਨੂੰ ਅੱਜ ਵੀ ਯਾਦ ਹੈ ਉਹ ਵੇਲਾ ਮੈਨੂੰ ਅੱਜ ਵੀ ਯਾਦ ਹੈ ਉਹ ਵੇਲਾ ਇੱਕ ਗਾਜੀ ਮੱਧ ਮੈਦਾਨ ਅੰਦਰ ਜਿਹਦਾ ਸਿਰ ਉੱਚਾ ਉਹਦੇ ਬੋਲ ਉੱਚੇ ਜਿਹਦਾ ਸਿਰ ਉੱਚਾ ਉਹਦੇ ਬੋਲ ਉੱਚੇ ਖੜਾ ਦਿਸਦਾ ਹੈ ਨੂਰੀ ਛਾਣ ਅੰਦਰ ਖੜਾ ਦਿਸਦਾ ਹੈ ਨੂਰੀ ਛਾਣ ਅੰਦਰ ਅਤੇ ਇੱਕ ਜ਼ੁਲਮ ਦੀ ਜਾਲਮਾਂ ਛਾਣ ਲਾਈ ਅਤੇ ਇੱਕ ਜ਼ੁਲਮ ਦੀ ਜਾਲਮਾਂ ਛਾਣ ਲਾਈ ਉਹਦੀ ਧਾਰ ਨੂੰ ਖੁੰਡਿਆ ਕਰਨ ਖਾਤਰ ਉਹਦੀ ਧਾਰ ਨੂੰ ਖੁੰਡਿਆ ਕਰਨ ਖਾਤਰ ਦੀਵਾ ਧਰਮ ਦਾ ਆਖਰੀ ਸਾਹ ਗਿਣਦਾ ਦੀਵਾ ਧਰਮ ਦਾ ਆਖਰੀ ਸਾਹ ਗਿਣਦਾ ਖੂਨ ਤੇਲ ਦੀ ਥਾਂ 'ਤੇ ਭਰਨ ਖਾਤਰ ਖੂਨ ਤੇਲ ਦੀ ਥਾਂ 'ਤੇ ਭਰਨ ਖਾਤਰ ਸਾਹਹੀਨ ਹਿੰਦ ਜਿਹੜੀ ਹੋ ਗਈ ਸੀ ਸਾਹਹੀਨ ਹਿੰਦ ਜਿਹੜੀ ਹੋ ਗਈ ਸੀ ਦੇਖ ਕੇ ਸਾਹ ਆਪਣੇ ਸਾਹ ਪਾ ਗਿਆ ਉਹ ਸਰਲਤ ਯੋਧੇ ਜਿਹਦੇ ਬਣੇ ਰਾਹੀਂ ਐਸਾ ਰਾਹ ਅਨੋਖਾ ਬਣਾ ਗਿਆ ਉਹ ਐਸਾ ਰਾਹ ਅਨੋਖਾ ਬਣਾ ਗਿਆ ਉਹ ਸਾਡੇ ਦੇਸ਼ ਨੂੰ ਠੰਡੜੀ ਵਾਹ ਆਵੇ ਸਾਡੇ ਦੇਸ਼ ਨੂੰ ਠੰਡੜੀ ਵਾਹ ਆਵੇ ਬਣ ਰਹਿਣ ਤਾਂ ਬੱਦਲ ਵਰਸਿਆ ਉਹ ਬੁੱਲੀ ਹਾਸੇ ਮਜ਼ਲੂਮਾਂ ਦੇ ਰਹਿਣ ਸਦਾ ਬੁੱਲੀ ਹਾਸੇ ਮਜ਼ਲੂਮਾਂ ਦੇ ਰਹਿਣ ਸਦਾ ਮੌਤ ਵੇਖ ਕੇ ਸਾਹਮਣੇ ਹੱਸਿਆ ਉਹ ਮੌਤ ਵੇਖ ਕੇ ਸਾਹਮਣੇ ਹੱਸਿਆ ਉਹ ਸਿੱਖ ਸਾਹਮਣੇ ਜਦੋਂ ਸ਼ਹੀਦ ਕੀਤੇ ਸਿੱਖ ਸਾਹਮਣੇ ਜਦੋਂ ਸ਼ਹੀਦ ਕੀਤੇ ਭਾਣਾ ਮੰਨਿਆ ਮੂੰਹੂਣਾ ਬੋਲਿਆ ਉਹ ਭਾਣਾ ਮੰਨਿਆ ਮੂੰਹੂਣਾ ਬੋਲਿਆ ਉਹ ਭਾਵੇਂ ਲੱਖ ਡਰਾਵੇ ਉਹ ਰੰਗ ਦਿੱਤੇ ਰਿਹਾ ਸਾਸ ਤੇ ਮਨੂ ਨਾ ਡੋਲਿਆ ਉਹ ਰਿਹਾ ਸਾਸ ਤੇ ਮਨੂ ਨਾ ਡੋਲਿਆ ਉਹ ਜਿਸ ਤੋਂ ਲੱਖਾਂ ਪਤੰਗੇ ਸ਼ਹੀਦ ਹੋਏ ਜਿਸ ਤੋਂ ਲੱਖਾਂ ਪਤੰਗੇ ਸ਼ਹੀਦ ਹੋਏ ਐਸਾ ਦੀਵਾ ਸਤਿਗੁਰ ਜੀ ਬਾਲ ਗਏ ਬੂਟਾ ਧਰਮ ਦਾ ਸਦਾ ਹੀ ਟਹਿਕਦਾ ਰਹੇ ਸੰਜ ਖੂਨ ਆਪਣਾ ਉਹਨੂੰ ਪਾਲ ਗਏ ਸੰਜ ਖੂਨ ਆਪਣਾ ਉਹਨੂੰ ਪਾਲ ਗਏ ਸੰਜ ਖੂਨ ਆਪਣਾ ਉਹਨੂੰ ਪਾਲ ਗਏ ਵਾਹਿਗੁਰੂ ਜੀ ਕਾ